ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਐਪੀਸੋਡ ਤੇ ਚੱਲਦੇ ਹਾਂ ਜੀ। ਸਰਹੰਦ ਦੇ ਫਤਿਹਗੜ੍ਹ ਸਾਹਿਬ ਦੇ ਗ੍ਰੰਥੀ ਸਿੰਘ ਭਾਈ ਕਿਸ਼ਨ ਸਿੰਘ ਜੀ ਸੌ ਸਾਖੀ ਦੇ ਸੁਲਝਾਉ ਕਰਨ ਵਿੱਚ ਆਪਣੇ ਸਮੇਂ ਵਿੱਚ ਚੰਗੇ ਸਿਆਣੇ ਸਮਝੇ ਜਾਂਦੇ ਸਨ। ਆਪ ਕੁਝ ਮਹੀਨੇ ਪਹਿਲਾਂ 85 ਕੁ ਵਰਸ ਉਮਰ ਵਿੱਚ ਚਲਾਣਾ ਕਰ ਗਏ। ਆਪ ਨੇ ਕੁਝ ਵਰਸ ਹੋਏ ਸੌ ਸਾਖੀ ਬਾਬਤ ਹਾਲ ਦੱਸਿਆ ਸੀ, ਜਿਸ ਨੂੰ ਸੁਣਨ ਵਾਲਿਆਂ ਵਿੱਚ ਪਟਿਆਲਾ ਹਾਈ ਕੋਰਟ ਦੇ ਜੱਜ ਵੀ ਸਨ। ਆਪ ਨੇ ਦੱਸਿਆ ਕਿ ਸੌ ਸਾਖੀ ਕਿ ਮੈਂ ਸੌ ਸਾਖੀ ਦੇ ਅਰਥ 1964 ਬਿਕਰੀ ਵਿੱਚ ਭਾਈ ਹਰਦਿੱਤ ਸਿੰਘ ਜੀ ਤੋਂ ਅਬਚਲ ਨਗਰ ਵਿੱਚ ਪੜ੍ਹੇ ਸਨ, ਜੋ ਉਸ ਵੇਲੇ ਖਾਸੇ ਬਿਰਧ ਸਨ। ਆਪ ਨੇ ਇਹ ਵੀ ਦੱਸਿਆ ਕਿ ਭਾਈ ਹਰਦਿੱਤ ਸਿੰਘ ਜੀ ਨੇ ਉਹਨਾਂ ਨੂੰ ਦੱਸਿਆ ਕਿ ਉਹ ਜਵਾਨ ਸਨ। ਉਸ ਵੇਲੇ ਇੱਕ ਮੰਡਲੀ ਜੀ ਬਣੀ ਸੀ, ਜਿਸ ਵਿੱਚ ਇੱਕ ਸੱਜਣ ਤਾਂ ਸਿੱਖ ਸਨ, ਗੁਰਮੁਖ ਸਿੰਘ ਨਾਮ ਕਰਕੇ ਇੱਕ ਨਿਹੰਗ ਵੀ ਸਨ। ਅਲਬੇਲ ਸਿੰਘ ਨਾਮ ਸੀ। ਦੋ ਬ੍ਰਾਹਮਣ ਤੇ ਇੱਕ ਦੇਵਾ ਸਿੰਘ ਕਰਕੇ ਸੱਜਣ ਸੀ। ਬ੍ਰਾਹਮਣ ਇੱਕ ਵਡੇਰਾ, ਇੱਕ ਛੁਟੇਰਾ ਸੀ। ਉਸ ਵੇਲੇ ਉਕਤ ਸੱਜਣਾ ਨੇ ਬਹੁਤ ਸਾਰੀਆਂ ਸਾਖੀਆਂ ਪਿਛਲੀ 100 ਸਾਖੀ ਵਿੱਚੋਂ ਕੱਢੀਆਂ ਤੇ ਨਵੀਆਂ ਪਾਈਆਂ। ਵਡੇਰੇ ਪੰਡਤ ਜੀ ਨੇ ਬਹੁਤ ਕੁਝ ਬ੍ਰਾਹਮਣੀ ਮਤ ਦੀਆਂ ਗੱਲਾਂ ਪਵਾਈਆਂ ਸਨ। ਭਾਈ ਕਿਸ਼ਨ ਸਿੰਘ ਜੀ ਨੇ ਦੱਸਿਆ ਕਿ ਜੋ 100 ਸਾਖੀ ਹੁਣ ਛਪੀ ਹੋਈ ਹੈ, ਉਸ ਪੋਥੀ ਨਾਲੋਂ ਵੀ ਜੋ ਉੱਪਰ ਲਿਖੇ ਅਖੇਪ ਤੇ ਮਗਰੋਂ ਬਣੀ ਸੀ ਤੇ ਜੋ ਉਹਨਾਂ ਨੇ ਭਾਈ ਹਰਦਿੱਤ ਸਿੰਘ ਤੋਂ ਪੜ੍ਹੀ ਸੀ, ਉਹਦੇ ਵਿੱਚ ਚੋਖਾ ਫਰਕ ਹੈ। ਇੱਕ ਲਿਖਤੀ ਬਿਆਨ ਵਿੱਚ ਸਰਦਾਰ ਮਾਨ ਸਿੰਘ ਜੱਜ ਪਟਿਆਲਾ ਹਾਈ ਕੋਰਟ ਨੇ 25 ਅਕਤੂਬਰ 1931 ਈਸਵੀ ਨੂੰ ਰਿਕਾਰਡ ਕੀਤਾ ਸੀ ਤੇ ਭਾਈ ਵੀਰ ਸਿੰਘ ਜੀ ਅੰਮ੍ਰਿਤਸਰ ਪਾਸ ਸੀ। ਅੱਗੇ ਭਾਈ ਕਾਹਨ ਸਿੰਘ ਨਾਭਾ ਬਾਰੇ ਲਿਖਦੇ ਹਨ। 100 ਸਾਖੀ ਇਹ ਇੱਕ ਪ੍ਰਸਿੱਧ ਪੋਥੀ ਹੈ, ਜਿਸ ਵਿੱਚ ਪਹਿਲਾਂ 100 ਸਾਖੀਆਂ ਸਨ, ਪਰ ਹੁਣ ਵਧੇਕ ਦੇਖੀਆਂ ਜਾਂਦੀਆਂ ਹਨ। ਹਰ ਕਲਮੀ ਪੋਥੀਆਂ ਦੇ ਆਪੋ ਵਿੱਚ ਹੀ ਪਾਠ ਨਹੀਂ ਮਿਲਦੇ। ਕਿਤਨਿਆਂ ਦਾ ਖਿਆਲ ਇਹ ਹੈ ਕਿ ਸਾਖੀ ਕਲਗੀਧਰ ਦੀ ਰਚਨਾ ਹੈ, ਪਰ ਇਸ ਦੀ ਕਵਿਤਾ ਪ੍ਰਗਟ ਕਰਦੀ ਹੈ ਕਿ ਕਿਸੇ ਸਧਾਰਨ ਵਿਦਿਆ ਅਤੇ ਸਮਝ ਵਾਲੇ ਸਿੱਖ ਦੀ ਕਲਮ ਤੋਂ ਲਿਖੀ ਗਈ ਹੈ। ਸਾਖੀ ਤੋਂ ਪਾਇਆ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਕਥਾ ਭਾਈ ਗੁਰਬਖਸ਼ ਸਿੰਘ ਜੀ ਰਾਮ ਕੰਵਰ ਨੂੰ ਸੁਣਾਏ, ਉਹੀ ਉਹਨਾਂ ਨੇ ਲਿਖਾਰੀ ਸਾਹਿਬ ਸਿੰਘ ਤੋਂ ਲਿਖਵਾਏ। ਭਾਈ ਸੰਤੋਖ ਸਿੰਘ ਨੇ ਵੀ ਗੁਰਪ੍ਰਤਾਪ ਸੂਰਯ ਦੀ ਕਥਾ ਇਸ ਦੇ ਆਧਾਰ ਤੇ ਲਿਖੀ ਹੈ। ਭਾਈ ਸੰਤੋਖ ਸਿੰਘ ਜੀ ਨੇ ਸੌ ਸਾਖੀ ਦੇ ਅਨੇਕਾਂ ਪ੍ਰਸੰਗ ਆਪਣੀ ਕਵਿਤਾ ਵਿੱਚ ਬਦਲ ਕੇ ਜਿਉਂਦੇ ਤਿਉਂ ਲਿਖੇ ਹਨ। ਕੂਕੇ ਸਿੱਖ 100 ਸਾਖੀ ਨੂੰ ਉਹੀ ਦਰਜਾ ਦਿੰਦੇ ਹਨ ਜੋ ਹਿੰਦੂ ਸਮਾਜ ਵਿੱਚ ਭਵਿੱਖਤ ਪੁਰਾਣ ਨੂੰ ਦਿੱਤਾ ਜਾਂਦਾ ਹੈ, ਪਰ ਆਪਣੀ ਬੁੱਧੀ ਅਨੁਸਾਰ ਪਹੇਲੀ ਵਾਂਗ ਕਹੇ ਜਾਣ ਵਾਲੇ ਵਾਕਾਂ ਦੇ ਅਨੇਕ ਅਰਥ ਲਾ ਕੇ ਦਿਲ ਪਰਚਾਇਆ ਕਰਦੇ ਹਨ। ਸਰਦਾਰ ਸਰ ਅਤਰ ਸਿੰਘ ਰਈਸ ਭਦੌੜ ਦੀ ਰਾਏ ਹੈ ਕਿ ਜਿਸ ਵੇਲੇ ਕਸ਼ਮੀਰ ਦਾ ਇਲਾਕਾ ਮਹਾਰਾਜਾ ਜੰਮੂ ਨੂੰ ਅੰਗਰੇਜ਼ ਸਰਕਾਰ ਨੇ ਰੁਪਏ ਬਦਲ ਦਿੱਤਾ ਹੈ, ਉਸ ਸਮੇਂ ਇਹ ਪੋਥੀ ਲਿਖੀ ਗਈ ਹੈ। ਇਸ ਲਈ ਉਸ ਵਿੱਚ ਵਾਕ ਹੈ, ਦਸੇ ਵੇਚ ਕਰ ਜਾਹੇ ਫਰੰਗੀ, ਗਾਜੈ ਕੋ ਤਬ ਮੋਰ ਭੁਜੰਗੀ। ਸਾਖੀ ਨੰਬਰ 85 ਵਿੱਚ ਆਉਂਦਾ ਹੈ। ਮਹਾਨ ਕੋਸ਼ ਦੂਜੀ ਐਡੀਸ਼ਨ 5ਵਾਂ ਪੰਨਾ 176। ਉਪਰੋਕਤ ਬਿਆਨਾਂ ਵਿੱਚ ਇਹ ਪ੍ਰਚਲਿਤ ਰਵਾਇਤ ਹੈ ਤੇ ਇਤਿਹਾਸਕ ਤੱਥ ਦੋਹਾਂ ਦਾ ਚਰਚਾ ਹੈ, ਪਰ ਇਹਨਾਂ ਵਿੱਚ ਫਿਰ ਢੇਰ ਸਾਰਾ ਅੰਤਰ ਹੈ। ਭਾਵੇਂ ਲੇਖਕ ਨੇ ਆਪਣੇ ਵਿਚਾਰ ਦੇ ਦਿੱਤੇ ਹਨ, ਪਰੰਤੂ ਇਸ ਦਾ ਰਚਨਾ ਕਾਲ ਫਿਰ ਵੀ ਸਪਸ਼ਟ ਨਹੀਂ। ਅਸੀਂ ਜਾਣਦੇ ਹਾਂ ਕਿ ਭਾਈ ਰਾਮ ਕੁੰਵਰ ਜੀ ਦਾ 1761 ਈਸਵੀ ਵਿੱਚ ਦੇਹਾਂਤ ਹੋ ਗਿਆ ਸੀ, ਸੋ ਇਸ ਸਾਖੀਆਂ ਨੂੰ ਉਹਨਾਂ ਨੂੰ ਆਪਣੇ ਸ਼ਰਧਾਲੂਆਂ ਨੂੰ ਪਹਿਲਾਂ ਹੀ ਸੁਣਾਈਆਂ ਹੋਣਗੀਆਂ ਤੇ ਉਹਨਾਂ ਦੇ ਲਿਖਾਰੀ ਭਾਈ ਸਾਹਿਬ ਸਿੰਘ ਨੇ ਵੀ ਲਿਖੀਆਂ ਹੋਣਗੀਆਂ। ਪਰ ਚੂੰਕਿ 100 ਸਾਖੀ ਵਿੱਚ ਅਨੇਕਾਂ ਐਸੀਆਂ ਘਟਨਾਵਾਂ ਅੰਕਿਤ ਹਨ ਜੋ ਇਸ ਨੂੰ ਅੱਗੇ ਲੈ ਜਾਂਦੀਆਂ ਹਨ,
ਇਤਨਾ ਪੁਰਾਤਨ ਨਹੀਂ ਰਹਿਣ ਦਿੰਦੀਆਂ। ਇਸ ਦਾ ਸਪਸ਼ਟ ਹੱਲ ਇਹ ਹੈ ਕਿ ਅਸੀਂ ਇਹ ਮੰਨੀਏ ਕਿ 100 ਸਾਖੀ ਦੀ ਬਹੁਤੀ ਸਮੱਗਰੀ ਤਾਂ 500 ਸਾਖੀ ਵਾਲੀ ਹੈ, ਅਰਥਾਤ 75 ਤੋਂ ਲੈ ਕੇ 78 80 75 ਤੋਂ ਲੈ ਕੇ 80 ਸਾਖੀਆਂ ਪੁਰਾਣੀਆਂ ਹਨ, ਪਰ ਜੋ 15 ਤੋਂ ਲੈ ਕੇ 20 ਖਾਸ ਕਰਕੇ ਭਿੱਖਤ ਵਾਕਾਂ ਵਾਲੀਆਂ ਸਾਖੀਆਂ ਪਿੱਛੋਂ ਲਈਆਂ ਗਈਆਂ ਹਨ, ਉਹਨਾਂ ਦਾ ਰਚਨਾ ਕਾਲ ਸਿੱਖ ਰਾਜ ਦਾ ਜ਼ਮਾਨਾ ਹੈ ਤੇ ਮੌਜੂਦਾ 100 ਸਾਖੀ ਵਾਲਾ ਰੂਪ 19ਵੀਂ ਸਦੀ ਦੇ ਮੱਧਕਾਲ ਦੇ ਲਾਗੇ ਜਾਗੇ ਸਿੱਧ ਹੋਇਆ ਹੈ। ਅੰਦਰਲੀਆਂ ਗਵਾਹੀਆਂ ਜਿਹੜੀਆਂ ਹੈ, ਨੰਬਰ 1 ਸਾਖੀ ਨੰਬਰ 57 ਵਿੱਚ ਨਾਦਰ ਸ਼ਾਹ ਦੇ ਹਮਲੇ ਤੋਂ ਮੁਗਲਾਂ ਦੇ ਭੈਭੀਤ ਹੋਣ ਦਾ ਚਰਚਾ ਹੈ। ਇਹ ਚਰਚਾ ਹੈ ਇਹ ਹਮਲਾ 1796 ਬਿਕਰਮੀ ਯਾਨੀ ਕਿ 1739 ਵਿੱਚ ਹੋਇਆ ਸੀ। ਇਸ ਨੂੰ 1797 ਬਿਕਰਮੀ ਵਿੱਚ ਕਿਵੇਂ ਅੰਕਿਤ ਕੀਤਾ ਜਾ ਸਕਦਾ ਹੈ? ਮਰੈ ਬਹੁਤ ਦਿਨ ਬੀਤੇ, ਆਵਾ ਨਾਦਰ ਮੁਗਲੋਂ ਪੀਤੇ, ਤਾਂ ਪਿੱਛੇ ਸੁੰਝੀ ਭੂ ਹੋਏ, ਮਾਲਕ ਹਮਕੋ ਦਿਖਿਆ ਨਾ ਕੋਈ। ਨੰਬਰ 2 ਸਾਖੀ ਨੰਬਰ 15 ਵਿੱਚ ਪਠਾਣੀ ਹਮਲਿਆਂ ਵੱਲ ਸੰਕੇਤ ਹੈ, ਜਿਵੇਂ ਕਿ ਜਬਨ ਕੰਧਾਰੀ ਆਵੈ ਜਾਹੇ, ਜਾਵਿਦ ਦੇਸ ਉਜੜ ਸਭ ਗਾਂ ਹੈ। ਸਾਖੀ ਨੰਬਰ 100 ਵਿੱਚ ਤਾਂ ਅਹਿਮਦ ਸ਼ਾਹ ਅਬਦਾਲੀ ਦੇ ਆਉਣ ਦਾ ਸਪਸ਼ਟ ਉਲੇਖ ਹੈ। ਅਹਿਮਦ ਆਇਆ ਕਾਬਲੀ, ਗਏ ਲੋਕ ਸਭ ਸ਼ੈਲ, ਜਾਂ ਫਿਰ ਗਿਲਜਾ ਡਰ ਹੁਆ ਪੰਜਾਬ, ਧਰਮਕੋਟ ਲੈ ਗਏ ਸਮਾਜ। ਸਾਖੀ ਨੰਬਰ 99 ਵਿੱਚ ਅੰਕਿਤ ਹੈ ਅਹਿਮਦ ਸ਼ਾਹ ਆਵੈ ਜਬੈ ਹਮੈ ਬੁਲਾਵੈ ਦੇਵ। ਸੋ ਅੱਗੇ ਹੈ ਕਿ 57ਵੀਂ ਸਾਖੀ ਵਿੱਚ ਸਿੱਖਾਂ ਦਾ ਪੰਜਾਬ ਨੂੰ ਵਿਜੈ ਕਰਨ ਦਾ ਸੰਕੇਤ ਹੈ। ਬੋਲੇ ਸਿੱਖ ਜੀਤਿਆ ਪੰਜਾਬਾ, ਪਿੱਛੇ ਜ਼ੁਲਮ ਨਾਕਾ ਬਾਗਾ, ਦੁਆਪਾ ਸਤਲੁਦਰ ਕੀ ਪਾਰਾ, ਮਾਲਵ ਜੀਤ ਜੰਗਲ ਪਗ ਧਾਰਾ। ਇਸ ਤਰ੍ਹਾਂ 59 ਨੰਬਰ ਸਾਖੀ ਵਿੱਚ ਸਿੱਖ ਰਾਜ ਦੀ ਚੜ੍ਹਦੀ ਕਲਾ ਦਾ ਚਰਚਾ ਹੈ। ਖਾਦਰ ਲਾਦਰ ਸਾਗਰੇ ਬੀਚ ਕਰਨਗੇ ਰਾਜ, ਦਿੱਲੀ ਟਿਕੈਨਾ ਰਾਜ ਸਿੱਖ ਗੁਰੂ ਨਾਨਕ ਬਖਸ਼ੀ ਸਾਚ। ਦਿੱਲੀ ਟਿਕੈਨਾ ਰਾਜ ਸਿੱਖ ਗੁਰ ਬਖਸ਼ੀ ਸਾਜ, ਗੁਰੂ ਨਾਨਕ ਬਖਸ਼ੀ ਸਾਚ। ਖਾਦਰ ਨਾਦਰ ਸਾਗਰੇ ਬੀਚ ਕरेंगे राज, दिल्ली टिके नाराज सिख गुरु नानक बख्शी साज। मालव कैरव जंगली माझा पर्वत अटक, कश्मीरी अहंसपर मलकपुरै मैं सटक, पिशौर जलाला काबली लवेंगे जो केस, तबे खालसा संधि दूर दिल्ली के सब पेस। 57 ਨੰਬਰ ਸਾਖੀ ਵਿੱਚ ਅੰਕਿਤ ਹੈ ਏਕ ਅਕਾਲ ਚਹੂੰ ਦਿਸ ਝੂਲੈ, ਪਸ਼ਚਮ ਹਟਕ ਪਾਰ ਲੜਕੂਲੈ। 82ਵੀਂ ਸਾਖੀ ਵਿੱਚ ਵੀ ਇਹੋ ਗੱਲ ਆਖੀ ਗਈ ਹੈ, ਕਹੂੰ ਦੇਸ ਦਾਮ ਲੈ ਭੇਟ, ਕਹੂੰ ਲਿਆਉ ਰਾਜ ਸਮੇਟ। ਗੁਰੂ ਨਾਨਕ ਜੀ ਜਹਾਂ ਵੈ ਗਏ, ਕਰੀ ਫਕੀਰੀ ਦੇਸਨ ਪਏ, ਸੋ ਦੇਸ ਰਾਜ ਧਰ ਜੀਤੋਂ, ਵਧੈ ਖਾਲਸਾ ਲੋਕ ਪ੍ਰਤੀਤੋਂ। 64 ਨੰਬਰ ਸਾਖੀ ਵਿੱਚ ਮਹਾਰਾਜਾ ਰਣਜੀਤ ਸਿੰਘ ਵੱਲ ਇਸ਼ਾਰਾ ਹੈ, ਸਿੱਖ ਹਮਾਰੇ ਹੋਏਂਗੇ, ਘਰ ਘਰ ਹੋਏਗਾ ਰਾਜ, ਤਾਂ ਪਿੱਛੇ ਇੱਕ ਸਿੱਖ ਮਮਤਰ ਹੈ ਪੰਥ ਕੀ ਲਾਜ। मरेगा कुछ नगर को इंद्रजित बड़ तज, ताके पीछे युद्ध होए घर का लड़े नरेश। बहुत दिन बीते बरख रित, उन सिखों कर भूप, तेजवान राजा अधिक, होवै खालसा रूप। फिर पीछे बहुत दिना ते राज खालसा ठहर, पश्चिम जीते प्रवती पुन कश्मीरी शहर। 17ਵੀਂ ਸਾਖੀ ਵਿੱਚ ਆਇਆ ਹੈ ਕਿ ਜਦੋਂ ਕੇਸਵ ਦਾਸ ਯੱਗ ਹਵਨ ਕਰਦਾ ਦੌੜ ਗਿਆ ਤਾਂ ਸਿੱਖਾਂ ਪੁੱਛਿਆ, ਜੀ ਉਹ ਕਿੱਧਰ ਗਿਆ?
ਗੁਰੂ ਸਾਹਿਬ ਨੇ ਜਵਾਬ ਦਿੱਤਾ ਕਿ ਇਹ ਸਾਡਾ ਸਿੱਖ ਹੋ ਕੇ ਜਨਮੇਗਾ ਤੇ ਰਣ ਸਿੰਘ ਨਾਮ ਰੱਖ ਕੇ ਰਾਜ ਕਰੇਗਾ। ਵਿਪਰ ਕਹਾਂ ਇਹ ਗਿਓ ਪਲਾਹੀ, ਵਿਪਰ ਕਹਾਂ ਇਹੋ ਗਇਓ ਪਲਾਈ, ਬੋਲੇ ਗੁਰ ਇਨ ਦੇਹੀ ਪਾਹੀ, हमरो सिख हुई अवतरै, रण सिंह नाम भूम पर धरै। ਜ਼ਾਹਰ ਹੈ ਕਿ ਚਤੁਰ ਬ੍ਰਾਹਮਣ ਨੇ ਆਪਣੇ ਵਡਾਰੂ ਪੰਡਤ ਕੇਸਵ ਦਾਸ ਨੂੰ ਮਹਾਰਾਜਾ ਰਣਜੀਤ ਸਿੰਘ ਸਿੱਧ ਕੀਤਾ ਅਤੇ ਇਹ ਸਾਰੀ ਗੱਲ ਸ਼ੇਰੇ ਪੰਜਾਬ ਦੇ ਤੇਜ ਪ੍ਰਤਾਪ ਨੂੰ ਦੇਖ ਕੇ ਹੀ ਕਹੀ ਗਈ ਹੈ। ਇਸੇ ਹੀ ਬੱਸ ਨੇ ਇੱਥੇ ਹੀ ਬੱਸ ਨਹੀਂ ਹੈ, ਸਗੋਂ ਸਾਖੀ ਨੰਬਰ 83 ਵਿੱਚ ਦੱਸਿਆ ਗਿਆ ਹੈ ਕਿ ਬਿਸੰਬਰ ਦਾਸ ਉਜੈਨੀ ਦੀਆਂ ਦੋ ਪਤਨੀਆਂ ਮਤਨਵੰਤੀ ਤੇ ਮੋਦਨੀ ਅਨੰਦਪੁਰ ਸਾਹਿਬ ਆਈਆਂ। ਗੁਰੂ ਸਾਹਿਬ ਨੇ ਮਦਨਵੰਤੀ ਨੂੰ ਇਹ ਵਰ ਦਿੱਤਾ ਕਿ ਉਹ ਗੁਰਬਖਸ਼ ਸਿੰਘ ਦੇ ਮਹਿਲੀ ਵਸੇਗੀ। ਇਤਿਹਾਸ ਦੇ ਪਾਠਕ ਜਾਣਦੇ ਹਨ ਕਿ ਸਰਦਾਰ ਜੈ ਸਿੰਘ ਘਨਈਏ ਦਾ ਪੁੱਤਰ ਗੁਰਬਖਸ਼ ਸਿੰਘ ਸੀ ਤੇ ਇਸ ਗੁਰਬਖਸ਼ ਸਿੰਘ ਦੀ ਘਰਵਾਲੀ ਸੀ ਰਾਣੀ ਸਦਾ ਕੌਰ ਸੀ ਤੇ ਇਸੇ ਸਦਾ ਕੌਰ ਦੀ ਧੀ ਮਹਿਤਾਬ ਕੌਰ ਮਹਾਰਾਜਾ ਰਣਜੀਤ ਸਿੰਘ ਨੂੰ ਵਿਆਹੀ ਗਈ ਸੀ। ਚਤੁਰ ਲੇਖਕ ਇਹ ਕਹਿ ਰਿਹਾ ਕਿ ਰਾਣੀ ਸਦਾ ਕੌਰ ਵੀ ਗੁਰੂ ਸਾਹਿਬ ਦੇ ਵਰਦਾਨ ਨਾਲ ਇਹ ਪਦਵੀ ਤੇ ਪਹੁੰਚੀ ਸੀ। ਇਸੇ 93 ਨੰਬਰ ਸਾਖੀ ਵਿੱਚ ਇਹ ਵੀ ਆਖਿਆ ਹੈ ਕਿ ਉਪਰੋਕਤ ਦੋਹਾਂ ਸਵਾਣੀਆਂ ਤੋਂ ਇਲਾਵਾ ਕਿ ਹੋਰ ਰਜਸ ਵਾਲਾ ਇਸਤਰੀ ਨੇ ਵੀ ਗੁਰੂ ਜੀ ਦੇ ਚਰਨ ਛੋਹੇ ਤਾਂ ਸਤਿਗੁਰਾਂ ਕਿਹਾ ਕਿ ਇਹ ਮੁਸਲਮਾਨੀ ਵੇਸਵੇ ਹੋਵੇਗੀ ਪਰ ਆਪਣੇ ਸਿਦਕ ਕਰਕੇ ਮਾਣ ਪਾਵੇਗੀ ਅਤੇ ਕੇਸੋ ਦਾਸ ਰਣ ਸਿੰਘ ਇਸ ਨੂੰ ਅੰਗੀਕਾਰ ਕਰੇਗਾ। ਇਹ ਇਸ਼ਾਰਾ ਮੋਹਰਾਂ ਕੰਜਰੀ ਨੂੰ ਰਣਜੀਤ ਸਿੰਘ ਵੱਲੋਂ ਮਹਿਲੀ ਪਾਉਣ ਬਾਰੇ ਹੈ। ਮਹਾਰਾਜੇ ਨੇ 1802 ਵਿੱਚ ਮੋਹਰਾਂ ਲਿਆਂਦੀ ਸੀ ਅਤੇ 1830 ਵਿੱਚ ਬੇਗਮ ਗੁਲਬਹਾਰ। ਇਸ ਘੜਤ ਤੋਂ ਪਾਠਕ ਅਨੁਮਾਨ ਕਰ ਸਕਦੇ ਹਨ ਕਿ ਇਸ ਤਰ੍ਹਾਂ ਇਹ ਰਾਜ ਭਗਤ ਬ੍ਰਾਹਮਣ ਲਿਖਾਰੀ ਮਹਾਰਾਜਾ ਰਣਜੀਤ ਸਿੰਘ ਦੀ ਵਡਿਆਈ ਦੇ ਬਚਾਓ ਲਈ ਸਭ ਕੁਝ ਕਹਿ ਰਿਹਾ ਹੈ, ਵਰਨਾ ਗੁਰੂ ਸਾਹਿਬ ਨੂੰ ਐਸੇ ਵਰਦਾਨ ਦੇਣ ਦੀ ਕਿਹੜੀ ਲੋੜ ਸੀ। ਫਕੀਰ ਅਜੀਜ਼ੁਦੀਨ ਮਹਾਰਾਜੇ ਦਾ ਵਜ਼ੀਰ ਆਜਤ ਬੜਾ ਦਾਨਾ ਪੁਰਸ਼ ਸੀ। ਇਸਨੇ 1822 ਈਸਵੀ ਵਿੱਚ ਤੇ ਫਿਰ 1834 ਈਸਵੀ ਵਿੱਚ ਪਿਸ਼ਾਵਰ ਤੇ ਸਰਹੱਦੀ ਇਲਾਕੇ ਵੱਲ ਦੋਸਤ ਮੁਹੰਮਦ ਖਾਨ ਨਾਲ ਗੱਲਬਾਤ ਕਰਨ ਗਿਆ ਤੇ ਸਫਲ ਹੋ ਕੇ ਆਇਆ ਸੀ। ਸਾਖੀ ਬਾਨੀ ਵਿੱਚ ਇਹ ਸੰਕੇਤ ਹੈ। 92 ਨੰਬਰ ਦੇ ਵਿੱਚ ਤੁਰਕ ਚਾਕਰਾ ਮੇਰਾ ਬਾਲਾ ਜੀਤੇ ਪਸ਼ਮ ਮਮ ਹੋਈ ਚਾਲਾ। 9ਵੀਂ ਸਾਖੀ ਜੋ ਨਰੈਣ ਦਾਸ ਮਿਸ਼ਰ ਕਿਰਤ ਦੱਸੀ ਗਈ ਹੈ, ਇਸ ਵਿੱਚ ਡੋਗਰਿਆਂ ਦੇ ਵਡਾਰੂਆਂ ਨੂੰ ਸ੍ਰੀ ਦਸ਼ਮੇਸ਼ ਵੱਲੋਂ ਵਰਦਾਨ ਮਿਲਣ ਦਾ ਪ੍ਰਸੰਗ ਹੈ। ਰਤਨ ਦੇਵ ਨੂੰ ਕਹਿਲੋਰੀਆਂ ਦਾ ਦੋਤਮਨ ਦੱਸ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਦਾ ਤੇ 7 ਸਾਲ ਚਰਨ ਸ਼ਰਨ ਰਹਿੰਦਾ ਦੱਸਿਆ ਹੈ। ਸਤਿਗੁਰੂ ਉਸ ਨੂੰ ਸ਼ਸਤਰ ਬਸਤਰ ਪਹਿਨਾਉਂਦੇ ਤੇ ਫਿਰ ਵਰ ਦਿੰਦੇ ਕਿ ਮੈਂ ਤੇਰੇ ਵੰਸ਼ ਵਿੱਚ ਆਵਾਂਗਾ ਤੇ ਤੇਰੀ ਸਹਾਇਤਾ ਕਰਾਂਗਾ। ਰਤਨ ਕਹਾ ਗੁਰ ਜੀ ਕਹੂੰ ਤੋਏ, ਰਤਨ ਕਹਾ ਗੁਰ ਜੀ ਕਹੂੰ ਤੋਹੇ, ਸਤਿਗੁਰ ਗੋਦ ਬਿਠਾਓ ਮੋਹੇ, ਬੋਲੇ ਐਸਾ ਸਮਾਂ ਇੱਕ ਆਵੈ, ਹਮ ਤੁਮ ਸੁਭ ਮਿਲਕਾਰ ਕਮਾਵੈ। ਜਦ ਅਸੀਂ ਇਤਿਹਾਸ ਵਿੱਚ ਫੂਲਾ ਫਲਾਲੀ ਕਰਦੇ ਹਾਂ ਤਾਂ ਪਤਾ ਲੱਗਦਾ ਹੈ ਕਿ ਰਣਜੀਤ ਦਿਓ ਜੰਮੂ ਦਾ ਪ੍ਰਭਾਵਸ਼ਾਲੀ ਰਾਜਾ ਸੀ ਜੋ 1730 ਈਸਵੀ ਤੋਂ 1794 ਈਸਵੀ ਤੱਕ ਰਿਹਾ। ਮੁਗਲ ਇਹ ਬਰਦਾਸ਼ਤ ਨਹੀਂ ਕਰਦੇ ਕਿ ਕੋਈ ਹਿੰਦੂ ਰਾਜਪੂਤ ਨੇਤਾ ਸੁਤੰਤਰ ਤੇ ਬਲਵਾਨ ਹੋਵੇ।
ਇਸ ਕਰਕੇ ਖਾਨ ਬਹਾਦਰ ਸੂਬਾ ਲਾਹੌਰ ਨੂੰ ਹੁਕਮ ਹੋਇਆ ਕਿ ਜੰਮੂ ਤੇ ਫੌਜਕਸ਼ੀ ਕੀਤੀ ਜਾਵੇ, ਕਿਉਂਕਿ ਉਸਨੇ ਤਗੜੀ ਫੌਜ ਚਾੜ ਕੇ ਰਾਜਾ ਰਣਜੀਤ ਸਿੰਘ ਦਿਓ ਨੂੰ ਕੈਦ ਕਰਕੇ ਲਾਹੌਰ ਲਿਆਂਦਾ। ਫਿਰ ਅਦੀਨਾ ਬੇਗ ਹਾਕਮ ਜਲੰਧਰ ਦੇ ਕਹਿਣ ਤੇ 2 ਲੱਖ ਲੈਣਾ ਕਰਕੇ ਉਸ ਨੂੰ ਛੱਡਿਆ ਗਿਆ। ਫਕੀਰ ਅਜੀਜ਼ੁਦੀਨ ਦਾ ਵਡਾਰੂ ਹਕੀਮ ਖੁਦਾ ਬਖਸ਼ ਇਸ ਨੂੰ ਜੰਮੂ ਛੱਡਣ ਆਇਆ ਤੇ 1 ਲੱਖ ਨਗਦ ਲੈ ਕੇ ਮੁੜਿਆ। ਸੌਵੀਂ ਸਾਖੀ ਵਿੱਚ ਇਸੇ ਦਾ ਜ਼ਿਕਰ ਹੈ। ਜੰਬੂ ਭੂਪਤ ਬਾਂਦਾ ਲਾਹੌਰ ਸ਼ੋਈ ਛਡਾਵਾ ਨੈਣ ਹੋਰ। ਇਸੇ ਸਮੇਂ ਅਹਿਮਦ ਸ਼ਾਹ ਅਬਦਾਲੀ ਹਮਲਾਵਰ ਹੋਇਆ। ਮੁੜ ਉਹ ਰਣਜੀਤ ਦਿਓ ਨੂੰ ਕੈਦ ਕਰਕੇ ਲਾਹੌਰ ਲੈ ਗਿਆ। ਇਸੇ ਮੌਕੇ ਰਤਨ ਦਿਓ ਨਾਮੀ ਇੱਕ ਫੌਜੀ ਨੇ ਰਣਜੀਤ ਦਿਓ ਦੇ ਛੋਟੇ ਭਾਈ ਘਣਾ ਦਿਓ ਨੂੰ ਗੱਦੀ ਬਿਠਾ ਦਿੱਤਾ। ਇਹ ਜਾਣ ਕੇ ਅਬਦਾਲੀ ਬਹੁਤ ਔਖਾ ਹੋਇਆ। ਉਸ ਨੀਤੀ ਵਰਤ ਕੇ ਰਣਜੀਤ ਦਿਓ ਨੂੰ ਮੁੜ ਆਪਣੇ ਵੱਲੋਂ ਖਿਲਿਅਤ ਦੇ ਕੇ ਜੰਮੂ ਦੀ ਗੱਦੀ ਉੱਤੇ ਬਿਠਾਇਆ ਤੇ ਉਸਦਾ ਵਜ਼ੀਰ ਸ਼ਾਹ ਵਲੀ ਖਾਂ 3 ਲੱਖ ਨਜ਼ਰਾਨਾ ਲੈ ਕੇ ਗਿਆ। ਉਹ ਰਤਨ ਦਿਓ ਰਣਜੀਤ ਦਿਓ ਨੂੰ ਰਤਨ ਦਿਓ ਰਣਜੀਤ ਦਿਓ ਦਾ ਸੈਨਾਪਤੀ ਬਣ ਗਿਆ ਤੇ ਇਹ ਰਾਜਾ ਸੰਸਾਰ ਚੰਦ ਦੇ ਦਾਦਾ ਰਾਮ ਕਰਮ ਚੰਦ ਕਟੋਚੀ ਉੱਤੇ ਹਮਲਾਵਰ ਹੋਇਆ। ਕਟੋਚੀ ਹਾਰ ਗਏ। ਨੂਰਪੁਰ ਰਾਜਾ ਆਗਿਆ ਦੇਨੀ ਸਭੈ ਕਟੋਚਨ ਮਾਰਨ ਚੀਨੀ ਲਈ ਉਠਾਏ ਬਰਸ਼ੀ ਗੁਰਦਾਤ ਸੈਨ ਕਟੋਚੀ ਚਲੀ ਮਹਾਤ। ਸਾਖੀ ਨੰਬਰ 100 ਵਿੱਚ ਆਉਂਦਾ ਹੈ। ਸੋ ਇਸੇ ਤਰ੍ਹਾਂ ਇਸ ਸਮੇਂ ਜੰਮੂ ਦੇ ਲਾਗੇ ਜਾਗ ਭੰਗੀ ਸਰਦਾਰ ਤਗੜੇ ਹੋ ਰਹੇ ਸਨ ਤੇ ਉਹ ਵੀ ਰਣਜੀਤ ਦਿਓ ਤੋਂ ਨਜ਼ਰਾਨਾ ਲੈ ਜਾਂਦੇ ਸਨ। ਜੰਬਕ ਨਗਰ ਭੂਪ ਇੱਕ ਹੋਈ ਮੇਰੇ ਸਿੱਖ ਸੰਭਾਲੈ ਸੋਈ ਦਾਮ ਦੇਸ ਲਿਵਹਿੰਗੇ ਸਗਰੇ ਪਰਬਤ ਮਾਹੇ ਖਾਲਸਾ ਮਗਰੇ। ਕਈ ਗਿਆਨੀ ਉਪਰੋਕਤ ਸਤਰਾਂ ਦਾ ਸੰਬੰਧ ਰਾਜਾ ਗੁਲਾਬ ਸਿੰਘ ਨਾਲ ਜੋੜਦੇ ਹਨ, ਜੋ ਕਸ਼ਮੀਰ ਦਾ ਇਕੱਠਾ ਕੀਤਾ ਮਾਮਲਾ ਲਾਹੌਰ ਦਰਬਾਰ ਨੂੰ ਨਹੀਂ ਸੀ ਭੇਜ ਰਿਹਾ ਤੇ ਆਖਰ ਸਿੱਖ ਫੌਜ ਉਸ ਨੂੰ ਕੈਦ ਕਰਕੇ ਲਾਹੌਰ ਲਿਆਈਆਂ ਸਨ। ਪਰ ਸਾਡੇ ਖਿਆਲ ਵਿੱਚ ਇਹ ਹਵਾਲੇ ਰਾਜਾ ਰਣਜੀਤ ਦਿਓ ਨਾਲ ਵਧੇਰੇ ਢੁਕਦੇ ਹਨ ਤੇ ਉਸੇ ਦਾ ਫੌਜਦਾਰ ਰਤਨ ਦਿਓ ਸੀ। ਡੋਗਰਿਆਂ ਦਾ ਆਏ ਸਾਖੀ ਪੜ੍ਹ ਕੇ ਪਾਉਣ ਦਾ ਮਨੋਰਥ ਇਤਨਾ ਹੀ ਸੀ ਕਿ ਸਿੱਖਾਂ ਨੂੰ ਇਹ ਦੱਸਿਆ ਜਾਵੇ ਕਿ ਸਾਡੇ ਵੱਡੇ ਗੁਰੂ ਘਰੋਂ ਵਰਸਾਏ ਹੋਏ ਹਨ। ਜਿਹੜੇ ਸਾਡੇ ਵੱਡੇ ਗੁਰੂ ਹੈ, ਸਾਡੇ ਵੱਡੇ ਵਡੇਰੇ ਜਿਹੜੇ ਗੁਰੂ ਘਰੋਂ ਵਰਸਾਏ ਹੋਏ ਹਨ। 9ਵੀਂ ਸਾਖੀ ਵਿੱਚ ਸੰਗਤ ਸਿੰਘ ਦਾ ਜ਼ਿਕਰ ਹੈ। ਸਿੱਖ ਮਿਸਲਾਂ ਦੇ ਜ਼ਮਾਨੇ ਇੱਕ ਸੰਗਤ ਸਿੰਘ ਮੈਣ ਦੁਆਬ ਦਾ ਮੋਹਰੀ ਸਰਦਾਰ ਸੀ, ਜਿਸ ਦੀ ਰਾਜਧਾਨੀ ਅੰਬਾਲਾ ਸੀ। ਦੂਜਾ ਰਾਜਾ ਸੰਗਤ ਸਿੰਘ 1810 ਤੋਂ ਲੈ ਕੇ 1834 ਈਸਵੀ ਫਤਿਹ ਸਿੰਘ ਦਾ ਪੁੱਤਰ ਤੇ ਰਾਜਾ ਭਾਗ ਸਿੰਘ ਵਾਲੀਏ ਜੀਂਦ ਦਾ ਪੋਤਾ ਸੀ। ਇਹ ਸੋਹਣਾ ਸੁਨੱਖਾ ਤੇ ਸ਼ੌਕੀਨ ਰਾਜਾ ਸੀ, ਜਿਸ 2-3 ਸ਼ਾਦੀਆਂ ਕੀਤੀਆਂ ਅਤੇ ਇੱਕ ਵਾਰ ਲਾਹੌਰ ਤੋਂ ਕੰਚੜੀ ਵੀ ਲਿਆ। ਸਾਖੀਕਾਰ ਕਹਿੰਦਾ ਹੈ ਕਿ ਜੁੰਮਣ ਖੇੜੇ ਦੀ ਇੱਕ ਤਰੀਮਤ ਨੂੰ ਗੁਰੂ ਸਾਹਿਬ ਕਹਿ ਰਹੇ ਹਨ ਕਿ ਤੂੰ ਸੰਗਤ ਸਿੰਘ ਕੀ ਮਹਿਲ ਬਸ ਕੇ ਉਤਰੇਂਗੀ। ਤੂੰ ਸੰਗਤ ਸਿੰਘ ਕੀ ਮਹਿਲ ਬਸ ਕੇ ਉਤਰੇਂਗੀ। ਸ਼ਾਇਦ ਇਸੇ ਵੱਲ ਸੰਕੇਤ ਹੋਵੇ। ਜੁੰਮਣ ਖੇੜਾ ਨਗਰ ਹੁਣ ਦਿਓਣ ਖੇੜਾ ਜਿਹੜਾ ਹੈ ਮਲੋਟ ਲਾਗੇ ਹੈ। ਸਾਖੀ ਪੋਥੀ ਵਿੱਚ ਦਲੀਪ ਸਿੰਘ ਦਾ ਕਈ ਥਾਂ ਜ਼ਿਕਰ ਹੈ। ਕਈ ਇਹ ਕਹਿੰਦੇ ਹਨ ਕਿ ਇਹ ਪ੍ਰਸਿੱਧ ਰਾਜਾ ਦਲੀਪ ਸਿੰਘ ਵੱਲ ਸੰਕੇਤ ਹੈ। ਕਈਆਂ ਦਾ ਇਹ ਵੀ ਵਿਚਾਰ ਹੈ ਕਿ 100 ਸਾਖੀ ਵਿੱਚੋਂ ਸੁਣ ਕੇ ਮਹਾਰਾਜੇ ਨੇ ਆਪਣੇ ਆਖਰੀ ਸਹਿਜਾਦੇ ਦਾ ਨਾਮ ਦਲੀਪ ਸਿੰਘ
ਰੱਖਿਆ, ਜਿਹੜਾ ਕਿ 1837 ਤੋਂ ਲੈ ਕੇ 1885 ਵਿੱਚ ਤੱਕ ਹੋਇਆ ਸੀ। ਸਿੰਘ ਬੇਗ ਹੋਏ ਸੋਨਾ ਸਾਥੀ, ਦਲੀਪ ਸਿੰਘ ਗਜ ਪੇਲੇ ਹਾਥੀ, ਜਾਂ ਫਿਰ ਮੱਧ ਖਾਲਸਾ ਚਮਕੇ ਦੀਪ, ਦਲੀਪ ਸਿੰਘ ਰਾਜਨ ਸਰਰੀਪ, ਦੀਪ ਸਿੰਘ ਹੋਏ ਅਵਤਰੈ, ਕੂੜੈ ਕਰਸੀ ਰਾਲ, ਸਿੱਖ ਹਮਾਰੇ ਅੰਮ੍ਰਿਤਸਰ ਤਿਨਕੀ ਕਰਨੀ ਸਾਲ। ਇੱਕ ਥਾਂ ਰਾਜਾ ਤੇਜ ਸਿੰਘ ਦਾ ਵੀ ਜ਼ਿਕਰ ਹੈ, ਜੋ ਕਿ ਉਸਦਾ ਵਜ਼ੀਰ ਆਜ਼ਮ ਸੀ। ਇਹ ਵੀ ਸੰਭਵ ਹੈ ਕਿ ਇਸ ਦਾ ਭਾਵ ਹੋਰ ਹੋਵੇ, ਤੂੰ ਮੇਰਾ ਸਭ ਖਾਲਸਾ, ਨਿਪਚਹਿ ਤਹਿ ਸੰਜੋਗ, ਤੇਜ ਸਿੰਘ ਸਮ ਉੱਠੇ ਅਰ ਦਲੀਪ ਸਿੰਘ ਮਮ ਲੋਗ। ਇੱਕ ਦੋ ਥਾਂ ਸੰਮਤ ਪਾ ਕੇ ਵੀ ਦਲੀਪ ਸਿੰਘ ਦਾ ਚਰਚਾ ਕੀਤਾ ਗਿਆ ਹੈ, ਜਿਵੇਂ ਕਿ ਜਦ ਦਲੀਪ ਸਿੰਘ ਹੋਏਗਾ ਵਿਕਰਮੀ ਵਰਖ 1899 ਵਰਤੇਗਾ। ਇਵੇਂ ਜਿਵੇਂ ਕਾਬਲ ਉੱਤੇ ਸਿੱਖ ਫੌਜਾਂ ਦੀ ਚੜ੍ਹਤ ਦਾ ਸਾਲ ਇਸ ਪ੍ਰਕਾਰ ਹੈ, 99 ਹੋਏਗਾ ਤਾਂ ਮੈਂ ਗੰਧਰਵ ਦੇਸ਼ ਤੋੜਾਂਗਾ, ਸਾਖੀ ਨੰਬਰ 41 ਵਿੱਚ ਕਿਹਾ ਗਿਆ। ਸੋ ਅੱਗੇ ਪੁਰਾਣੇ ਲੋਕ 100 ਸਾਖੀ ਨੂੰ ਦਲੀਪ ਸਿੰਘ ਵਾਲੀ ਸਾਖੀ ਵੀ ਕਿਹਾ ਕਰਦੇ ਸਨ। ਪਟਿਆਲਾ ਸਟੇਟ ਆਰਕਾਈਵਸ ਲਾਇਬ੍ਰੇਰੀ ਵਿੱਚ ਪੜ੍ਹੇ ਖਰੜੇ ਵਿੱਚ ਜਿਹੜਾ ਕਿ ਨੰਬਰ 683 ਹੈ, ਉੱਤੇ ਇਹ ਨਾਂ ਲਿਖਿਆ ਹੋਇਆ ਹੈ, ਆਰਕਾਈਵਸ ਲਾਇਬ੍ਰੇਰੀ, ਪਟਿਆਲਾ ਸਟੇਟ ਆਰਕਾਈਵਸ ਲਾਇਬ੍ਰੇਰੀ ਵਿੱਚ ਖਰੜਾ ਨੰਬਰ 683। ਦੀਵਾਨ ਮੁਲਤਾਨ, ਦੀਵਾਨ ਮੂਲ ਰਾਜ ਮੁਲਤਾਨ ਦਾ ਹਾਕਮ ਸੀ। ਜਦੋਂ ਅੰਗਰੇਜ਼ਾਂ ਨੇ ਪੰਜਾਬ ਤੇ ਕਬਜ਼ਾ ਕੀਤਾ ਤਾਂ ਸਿੱਖ ਸਰਦਾਰਾਂ ਦੀ ਪ੍ਰੇਰਨਾ ਨਾਲ ਆਕੀ ਹੋ ਗਿਆ। ਅਪ੍ਰੈਲ 1848 ਤੋਂ ਲੈ ਕੇ ਜਨਵਰੀ 1849 ਈਸਵੀ ਤੱਕ ਲੜਦਾ ਰਿਹਾ। ਅਖੀਰ ਵਿਚਾਰਾ ਹਥਿਆਰ ਸੁੱਟਣ ਤੇ ਮਜਬੂਰ ਹੋਇਆ। ਅੰਗਰੇਜ਼ਾਂ ਇਸ ਨੂੰ ਦੇਸ਼ ਨਿਕਾਲਾ ਦੀ ਸਜ਼ਾ ਦਿੱਤੀ। ਇਹ ਕਲਕੱਤੇ 1851 ਈਸਵੀ ਦੇਹਾਂਤ ਪਾ ਗਿਆ। 57 ਸਾਖੀ ਵਿੱਚ ਸ਼ਾਇਦ ਇਸੇ ਵੱਲ ਸੰਕੇਤ ਦਿੱਤਾ ਗਿਆ ਹੈ। ਇੱਕ ਸਹਾਈ ਤੁਲਣਾ ਮੂਲਾ ਗੁਰਕਾ ਸਿੱਖ, ਭੇਸ ਹਿੰਦੂ ਸਿੱਖ ਗੁਰਕਾ, ਦੇਸਣ ਜੀਤੈ ਪਿੱਖ। ਪੁਰਾਣੇ ਗਿਆਨੀ ਦੱਸਦੇ ਹਨ ਕਿ ਇਹਨਾਂ ਸਤਰਾਂ ਦਾ ਰਾਜਾ ਧਿਆਨ ਸਿੰਘ ਦੇ ਪੁੱਤਰ ਰਾਜਾ ਹੀਰਾ ਸਿੰਘ ਦਾ ਜ਼ਿਕਰ ਦ੍ਰਿਸ਼ਟਕੂਟ ਦੇ ਢੰਗ ਨਾਲ ਗੁਪਤ ਕੀਤਾ ਗਿਆ ਹੈ। ਜਿਉ ਹੀਰਾ ਨੂਤਨ ਮੁਲਕ ਲਸੈ ਦੀਪ ਕੀ ਕਾਂਤ, ਕੂਟ ਅਰਥ ਸਿੱਖਨ ਵਰਜ ਆਪ ਮੈਂ ਸ਼ਾਂਤ। ਹਸਕਰ ਪ੍ਰਭ ਜੀ ਤਬ ਕਹਾ ਸਾਹਿਬ ਸਿੰਘ ਸੁਨ ਬਾਤ, ਸਿੰਘ ਲਸਨ ਹੀਰਾ ਮੁਕਤ ਕਮੀ ਠਹਰ ਕੋ ਜਾਤ। ਸੋ ਸਾਖੀ ਵਿੱਚ ਅਨੇਕ ਥਾਈਂ ਅੰਗਰੇਜ਼ਾਂ ਦਾ ਚਰਚਾ ਗੋਰੇ, ਗੁਰਿੰਡ, ਫਰੰਗੀ ਜਾਂ ਮੂਨ ਕਹਿ ਕੇ ਕੀਤਾ ਗਿਆ ਹੈ। ਸਾਨੂੰ ਇਹ ਪਤਾ ਹੈ ਕਿ 1809 ਈਸਵੀ ਵਿੱਚ ਅੰਗਰੇਜ਼ਾਂ ਨੇ ਲੁਧਿਆਣੇ ਛਾਉਣੀ ਪਾਈ ਸੀ। 1849 ਵਿੱਚ ਲਾਹੌਰ ਉੱਤੇ ਕਬਜ਼ਾ ਕਰਨ ਵਿੱਚ ਕਾਮਯਾਬ ਹੋ ਗਏ ਸਨ। ਇਸ ਨਾਲ ਪੰਜਾਬੀਆਂ ਨੂੰ ਬਹੁਤ ਕਸ਼ਟ ਹੋਇਆ ਤੇ ਸਿੱਖ ਜਿਹੜੇ ਸਨ ਖਾਸ ਕਰਕੇ ਦੁਖੀ ਹੋਏ। ਅੰਗਰੇਜ਼ਾਂ ਨੇ ਡੋਗਰੇ ਗੁਲਾਬ ਸਿੰਘ ਨੂੰ 75 ਲੱਖ ਨਗਦ ਦੇ ਕੇ ਜੰਮੂ ਦੀ ਰਿਹਾਸਤ ਦਿੱਤੀ। ਇਸ ਵਿੱਚ ਸਾਖੀਕਾਰ ਕਹਿੰਦਾ ਹੈ ਕਿ ਫਰੰਗੀ ਬਾਣੀਏ ਇਸ ਦਾ ਇਲਾਕਾ ਵੇਚ ਕੇ ਪਾਸੇ ਹੋ ਗਏ। ਮੇਰੀ ਸੰਗਤ ਸਿੱਖ ਦੁੱਖ ਪਾਵਾ, ਤਬੇ ਫਰੰਗੀ ਪਰਚ ਦੁਖਾਵਾ। 25 ਸਾਖੀ ਵਿੱਚ ਲਿਖਿਆ ਰਾਜ ਰੀਤ ਮਮ ਪੰਖ ਨਿਵਾਰੈ, ਤਾਂ ਦਿਨ ਐਸੀ ਕਲਾ ਸਵਾਰੈ। 26 ਵਿੱਚ ਵੇਚ ਦੇਸ ਕਰ ਚਾਹੇ ਫਰੰਗੀ, ਰਾਜੈਂਗੇ ਤਬ ਮੋਰ ਭੁਜੰਗੀ। 27 ਸਾਖੀ
27 ਤੇ ਸਾਖੀ 82। घर घर उठे उदय गजब 1900 के साल मार गुरंडी करेंगे तबे खालसा चाल। घर घर उजरै घर घर वसै घर घर रोवै नार घर घर पूजा घर घर मंडप घर घर होए मुरसार। मार कूट पूरब ते आवै सैन प्यादी ईसै पावै। फरंगी फिरे फरंगी ਸਿੰਘਨ ਪੰਥ ਤਸੇ ਆਏ ਪ੍ਰਜਾ ਸਿਉ ਸੰਧ। ਤੀਵੀਆਂ ਸਿੱਖਾਂ ਦੀਆਂ ਸੰਭਾਂਗਾ ਇਸੇ ਦੀ ਔਲਾਦ ਨੂੰ। ਜਦੋਂ ਫਰੰਗੀਆਂ ਦਾ ਜੋਰ ਵੱਧ ਗਿਆ ਤਾਂ ਹਾਕਮ ਬਣ ਗਏ ਤੇ ਪੰਜਾਬੀ ਫੌਜੀ ਇਉਂ ਸੋਚਣ ਲੱਗੇ ਕਿ ਅਸੀਂ ਹੁਣ ਮੁੜ ਤਾਕਤ ਬਣਾਵਾਂਗੇ ਤੇ ਇਹਨਾਂ ਦੀਆਂ ਫਰੰਗਣਾ ਮਹਿਲੀ ਪਾਵਾਂਗੇ। ਨਾਰ ਫਰੰਗਣ ਭੋਗੈ ਸਿੱਖ ਏਕ ਤਾਂ ਦਿਨ ਸਿੰਘ ਗਰਜ ਕੇ ਸੇਖ। ਪਰ ਦੂਜੇ ਪਾਸੇ ਧਰਮੀ ਵਿਚਾਰਾਂ ਵਾਲੇ ਸਿੱਖ ਸੋਚਦੇ ਹਨ ਕਿ ਐਸਾ ਕਰਨਾ ਤੁਰਕ ਰੀਤ ਹੈ, ਇਸ ਨਾਲ ਧਰਮ ਦੀ ਹਾਨੀ ਹੋਵੇਗੀ। ਨਾਰ ਫਰੰਗਣ ਸਿੱਖ ਮਮ ਘਰ ਮੈਂ ਲੇਵੈ ਰਾਖ ਧਰਮਸ਼ੀਲੀ ਵਧੈ ਗੋ ਤੁਰਕ ਪਠਾਣੀ ਸਾਖ। ਇਸ ਸਾਰੀ ਚਰਚਾ ਰਾਹੀਂ ਅਸੀਂ ਇਹ ਤਰਕ ਪੇਸ਼ ਕਰ ਰਹੇ ਹਾਂ ਕਿ ਇਤਨੇ ਹਵਾਲੇ ਫਰੰਗੀਆਂ ਦੇ ਆਉਂਦੇ ਹਨ, ਸਿੱਧ ਕਰਦੇ ਹਨ ਕਿ ਇਹ ਸਾਖੀ ਜਿਹੜੀ ਪੋਥੀ ਹੈ ਅੰਗਰੇਜ਼ਾਂ ਦੇ ਪੰਜਾਬ ਪ੍ਰਵੇਸ਼ ਤੋਂ ਬਾਅਦ ਹੀ ਵਜੂਦ ਵਿੱਚ ਆਈ। ਸਾਖੀ ਨੰਬਰ 72 ਵਿੱਚ ਬੋਤਲ ਸ਼ਬਦ ਆਇਆ ਹੈ ਜੋ ਕਿ ਇਸ ਗੱਲ ਦੀ ਪੁਸ਼ਟੀ ਕਰਦਾ ਹੈ ਕਿ ਅੰਗਰੇਜ਼ਾਂ ਦੇ ਆਉਣ ਦੇ ਨਾਲ ਹੀ ਬੋਤਲ ਆਈ। ਨਹੀਂ ਤਾਂ ਸਾਡੇ ਤਾਂ ਸ਼ਰਾਬ ਦੇ ਬਰਤਨਾਂ ਰਾਹੀਂ ਸੁਰਾਹੀ ਜਾਮ ਪਿਆਲਾ ਆਦਿ ਹੀ ਵਰਤੇ ਜਾਂਦੇ ਸਨ। ਜਿਹੜਾ ਸ਼ਬਦ ਬੋਤਲ ਸ਼ਬਦ ਹੈ ਉਹ ਅੰਗਰੇਜ਼ਾਂ ਵੇਲੇ ਆਇਆ, ਜਿਹੜਾ ਸਾਖੀ ਨੰਬਰ 72 ਵਿੱਚ ਆਉਂਦਾ ਹੈ। ਇਹ ਜਾਂ ਅਜਿਹੀਆਂ ਗਵਾਈਆਂ ਤੋਂ ਸਿੱਧ ਹੈ ਕਿ 100 ਸਾਖੀ ਦਾ ਰਚਨਾ ਕਾਲ 19ਵੀਂ ਸਦੀ ਹੀ ਹੈ, ਕਿਉਂਕਿ ਉਪਰੋਕਤ ਸੰਕੇਤ ਇਸ ਗੱਲ ਦੀ ਤਸੱਲੀ ਲਈ ਕਾਫੀ ਹੈ ਕਿ ਇਹ ਨਾਮ ਜਾਂ ਹਵਾਲੇ ਐਵੇਂ ਨਹੀਂ ਆ ਗਏ। ਭੂਤ ਦੀਆਂ ਗੱਲਾਂ ਨੂੰ ਭਵਿੱਖਤ ਵਾਕਾਂ ਵਿੱਚ ਪਰੋ ਕੇ ਹੈਰਾਨੀ ਜ਼ਰੂਰ ਪੈਦਾ ਕੀਤੀ ਗਈ ਹੈ, ਪਰ ਅਸਲੀਅਤ ਆਪਣੇ ਆਪ ਉਘੜ ਆਉਂਦੀ ਹੈ। ਉੱਤੇ ਅਸਾਂ 2-3 ਹਵਾਲੇ ਐਸੇ ਵੀ ਦਿੱਤੇ ਹਨ ਜੋ 1840 ਈਸਵੀ ਤੋਂ ਬਾਅਦ ਦੇ ਹਨ, ਸੋ ਹੋ ਸਕਦਾ ਇਹ ਇਸ਼ਾਰੇ ਕਿਸੇ ਵਿਅਕਤੀ ਵੱਲ ਹੋਣ ਤਾਂ ਸਾਨੂੰ ਉਹਨਾਂ ਦੀ ਸਹੀ ਪਛਾਣ ਨਾ ਆਈ ਹੋਵੇ। ਸਾਖੀ ਪੋਥੀ 1840 ਈਸਵੀ ਤੋਂ ਪਹਿਲਾਂ ਲਿਖੀ ਜਾ ਚੁੱਕੀ ਸੀ। ਇਸ ਦਾ ਸਬੂਤ 1893, 94 ਤੇ 95 ਬਿਕਰਮੀ ਦੇ ਲਿਖੇ ਖੜਿਆਂ ਤੋਂ ਮਿਲਦਾ ਹੈ, ਜੋ 1836-37 ਈਸਵੀ ਦਾ ਸਮਾਂ ਬਣਦਾ ਹੈ। ਹਾਂ, ਅਜਿਹਾ ਮੰਨਣ ਵਿੱਚ ਸਾਨੂੰ ਕੋਈ ਇਤਰਾਜ਼ ਨਹੀਂ ਹੈ ਕਿ ਇਸ ਤੋਂ ਬਾਅਦ ਦੇ ਸਾਲਾਂ ਵਿੱਚ ਵੀ 100 ਸਾਖੀ ਅੰਦਰ ਕੁਝ ਪਰਿਵਰਤਨ ਹੁੰਦੇ ਰਹੇ ਤੇ ਨਾਮਧਾਰੀ ਲਹਿਰ ਸਮੇਂ ਤਾਂ ਕਈ ਕਿਸਮ ਦੀ ਅਦਲਾ ਬਦਲੀ ਹੋਈ। 100 ਸਾਖੀ ਦੀ ਹਕੀਕਤ ਕੀ ਹੈ? ਸਾਰੇ ਵਿਚਾਰ ਤੋਂ ਅਸੀਂ ਇਸ ਸਿੱਟੇ ਤੇ ਪਹੁੰਚਦੇ ਹਾਂ ਕਿ 100 ਸਾਖੀ ਗੁਰੂ ਗੋਬਿੰਦ ਸਿੰਘ ਕਿਰਤ ਨਹੀਂ ਤੇ ਨਾ ਹੀ ਇਹ ਹੁਣ ਵਾਲਾ ਰੂਪ ਭਾਈ ਸਾਹਿਬ ਸਿੰਘ ਲਿਖਤ ਹੈ। ਇਹ ਤਾਂ 500 ਸਾਖੀ ਨਾਮੀ ਗ੍ਰੰਥ ਵੱਡੇ ਗ੍ਰੰਥ ਵਿੱਚੋਂ 70-80 ਸਾਖੀਆਂ ਲੈ ਕੇ ਫਿਰ ਇਸ ਵਿੱਚ 15 ਤੋਂ 20 ਹੋਰ ਭਵਿੱਖਤ ਸਾਖੀਆਂ ਵਾਲੀਆਂ ਸਾਖੀਆਂ ਰਲਾ ਕੇ ਇਸ ਵਿੱਚ ਗਿਣਤੀ 100 ਕੀਤੀ ਗਈ ਹੈ। 500 ਸਾਖੀਆਂ ਬਾਰੇ ਅਸੀਂ ਇਹ ਕਹਿ ਸਕਦੇ ਹਾਂ ਕਿ ਇਸ ਦੇ ਬਹੁਤੇ ਪ੍ਰਸੰਗ ਭਾਈ ਰਾਮ ਸਿੰਘ ਕੁਆਰ ਜੀ ਨੇ ਸਿੱਖਾਂ ਨੂੰ ਸੁਣਾਏ ਸਨ। ਇਹ ਲਿਖਾਰੀ ਨੇ ਵਧੇਰੇ ਵਾਰਤਕ ਵਿੱਚ ਕਲਮਬੰਦ ਕੀਤੇ ਸਨ, ਲੇਕਿਨ ਮੌਜੂਦਾ 100 ਸਾਖੀ ਦਾ ਜੋ ਰੂਪ ਹੈ ਉਹ ਮਹਾਰਾਜਾ ਰਣਜੀਤ ਸਿੰਘ ਦੇ ਜ਼ਮਾਨੇ ਸ਼ਾਇਦ ਮੈਣ ਦੁਆਬ ਦੇ ਕਿਸੇ ਬ੍ਰਾਹਮਣ ਸਿੱਖ ਨੇ, ਜਿਸ ਦਾ ਨਾਮ ਮਥੁਰਾ ਦਾਸ ਹੈ, ਭਵਿੱਖਤ ਵਾਕਾਂ ਦੀ ਛੰਦਾਬੰਦੀ ਰਚ ਕੇ ਬਣਾਇਆ। ਅਸੀਂ ਅਨੁਮਾਨ ਨਾਲ ਇਹ ਕਹਿ ਸਕਦੇ ਹਾਂ ਕਿ 1830 ਤੋਂ ਲੈ ਕੇ 40 ਈਸਵੀ ਦੇ ਦਰਮਿਆਨ
ਇਹ ਨਵਾਂ ਖੜਾ ਤਿਆਰ ਕੀਤਾ ਗਿਆ, ਜਿਸ ਵਿੱਚ ਚਤੁਰਾਈ ਇਹ ਵਰਤੀ ਗਈ ਕਿ ਅਨੇਕਾਂ ਹੋ ਬੀਤੀਆਂ ਘਟਨਾਵਾਂ ਨੂੰ ਭਵਿੱਖਤ ਯਾਨੀ ਫਿਊਚਰ ਵਾਕ ਸ਼ੈਲੀ ਵਿੱਚ ਪਰੋਇਆ ਗਿਆ ਹੈ। ਫਰੰਗੀਆਂ ਦਾ ਚਰਚਾ ਵੀ ਇਸ ਗੱਲ ਦੀ ਪੁਸ਼ਟੀ ਕਰਦਾ ਹੈ ਕਿ ਜਦੋਂ ਉਹ ਸਤਲੁਜ ਤੇ ਜਮਨਾ ਵਿਚਕਾਰ ਤੁਰਦੇ ਫਿਰਦੇ ਇਤਨੇ ਜਾਣੇ ਪਛਾਣੇ ਹੋ ਗਏ ਤਾਂ ਉਹਨਾਂ ਬਾਰੇ ਕੋਈ ਗੱਲ ਕਹੀ ਜਾ ਸਕਦੀ ਸੀ। ਐਸਾ ਮੰਨਣ ਦੇ ਬਾਵਜੂਦ ਇਸ ਹਕੀਕਤ ਤੋਂ ਅਸੀਂ ਇਨਕਾਰੀ ਨਹੀਂ ਹੋ ਸਕਦੇ ਕਿ 100 ਸਾਖੀ ਦੀ ਬਹੁਤੀ ਸਮੱਗਰੀ 500 ਸਾਖੀ ਵਿੱਚੋਂ ਲਈ ਹੋਈ ਹੈ ਤੇ ਪੁਰਾਣੀ ਹੈ। ਪਰ ਇਹ ਵੀ ਮੰਨਣ ਵਾਲੀ ਗੱਲ ਹੈ ਕਿ ਇਸ ਸਾਖੀ ਪੋਥੀ ਦੀ ਪ੍ਰਸਿੱਧੀ ਉਤਨੀ ਗੁਰੂ ਸਾਹਿਬ ਦੀ ਪ੍ਰਸੰਗਾਂ ਵਾਲੀ ਕਰਕੇ ਨਹੀਂ ਜਿਤਨੀ ਕਿ ਪਿੱਛੋਂ ਲਿਖੇ ਭਵਿੱਖਤ ਵਾਕਾਂ ਕਰਕੇ ਹੋਈ, ਯਾਨੀ ਕਿ ਭਵਿੱਖਤ ਵਾਕਾਂ ਫਿਊਚਰਿਸਟ ਪ੍ਰੈਡਿਕਸ਼ਨਸ ਜਿਹੜੀਆਂ ਕੀਤੀਆਂ ਗਈਆਂ ਇਹਦੇ ਵਿੱਚ, ਉਹਦੇ ਕਰਕੇ ਇਹ ਮਸ਼ਹੂਰ ਹੋਈ ਸਾਖੀ। ਤੇ ਇਹਨਾਂ ਨੇ ਹੀ 100 ਸਾਖੀ ਨੂੰ ਬਹੁਤੀ ਸ਼ੋਹਰਤ ਤੇ ਵਡਾਈ ਪ੍ਰਦਾਨ ਕੀਤੀ। ਮਿਸਾਲ ਲਈ ਜੇ ਇਸ ਦੇ 2 ਭਾਗ ਕਰ ਲਈਏ ਤਾਂ ਪੂਰਬਾਰਧ ਵਾਲੀਆਂ 50 ਸਾਖੀਆਂ ਤੇ 15 ਤੇ 17 ਨੰਬਰ ਵਾਲੇ ਸਾਖੀ ਪਿੱਛੋਂ ਪੜ੍ਹ ਕੇ ਪਾਈ ਗਈ ਹੈ, ਤੇ ਉੱਤਰਾਦਰ ਵਾਲੇ ਭਾਗ ਵਿੱਚ 10 ਤੋਂ 15 ਸਾਖੀਆਂ ਹੋਰ ਮਿਲਾਈਆਂ ਗਈਆਂ ਹਨ। ਤੇ ਐਸਾ ਮੰਨਣ ਵਿੱਚ ਕੋਈ ਸੰਕੋਚ ਨਹੀਂ ਕਿ ਇਸ ਵਿੱਚੋਂ ਵੀ ਬਹੁਤੀ ਥੋੜੀ ਅਦਲਾ ਬਦਲੀ ਹੁੰਦੀ ਰਹੀ ਹੈ। ਸੋ ਅਗਲਾ ਅਸੀਂ ਭਾਗ ਅਗਲੀ ਵੀਡੀਓ 'ਚ ਪਾਵਾਂਗੇ ਜੀ। ਅਗਲੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਨੋਟੀਫਿਕੇਸ਼ਨ ਤੇ ਕਲਿੱਕ ਜ਼ਰੂਰ ਕਰਨਾ ਜੀ, ਤੇ ਇਸ ਵੀਡੀਓ ਨੂੰ ਹੋਰਾਂ ਤੱਕ ਵੀ ਸ਼ੇਅਰ ਕਰ ਦੇਣਾ ਜੀ, ਤਾਂ ਕਿ ਬਾਕੀ ਵੀ ਇਸ ਦੀ ਜਾਣਕਾਰੀ 100 ਸਾਖੀ ਦੀ ਜਾਣਕਾਰੀ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।